छोटे से विवाद को मिटाने पहुंची पुलिस पर सिरफिरे ने की फायरिंग। पुलिस हेड कांस्टेबल की हुई मौत, दो अन्य पुलिस कर्मचारी भी हुए घायल। दोनों घायल पुलिस कर्मचारियों को लुधियाना किया गया रेफर। खबर मोगा से आ रही है। पंजाब के जिला मोगा के गांव खोसा पांडो में बीते दिन तूड़ी को आग लगने के बाद मामूली विवाद की शिकायत पर कार्रवाई करने गई पुलिस पार्टी के साथ गाली गलौच होने के बाद और अधिक पुलिस बल को भेजा गया, जिसमें आरोपी ने पुलिस पार्टी पर फायरिंग कर दी, जिसमें एक हेड कांस्टेबल की मृत्यु हो गई और सीआईए स्टाफ के इंचार्ज त्रिलोचन सिंह और एक अन्य पुलिसकर्मी जख्मी हो गया, जिन्हें लुधियाना रेफर कर दिया गया। वहीं आरोपी अपनी मां को लेकर जख्मी हालत में फरार हो गया। यह घटना देर रात को हुई। आरोपी को पुलिस ने गिरफ्तार कर लिया, जो कि इस समय सरकारी अस्पताल में इलाज अधीन है। वहीं मौके पर सभी उच्च अधिकारी पहुंचकर मामले की गंभीरता से जांच कर रहे हैं। वहीं जब यह युवक रात को अपनी मां के साथ पुलिस को चकमा देकर भाग गया था, उसका किसी अन्य गाड़ी के साथ टकराव हो गया, जिससे वह जख्मी हो गया और मोगा के सरकारी अस्पताल में भर्ती होने के बाद उसे गिरफ्तार कर लिया गया। आरोपी की बहन ने बताया कि उसका भाई अक्सर घर में झगड़ा करता था और कल भी उसने झगड़ा किया और उन्हें घर से जाना पड़ा। आज सुबह उनको पुलिस ने बुलाया और उन्हें बताया कि उनका भाई रात को यह वारदात कर उनकी माँ को अपने साथ ले गया है। आरोपी की बहन ने बताया कि उन्हें इस घटना के बारे में कुछ नहीं मालूम। वहीं अस्पताल में इलाज अधीन आरोपी ने बताया कि वह बेकसूर है और पुलिस ने उस पर हमला किया है। मोगा से बिट्टू पुरवा की विशेष रिपोर्ट। की नाम जी चरणजीत जी, कल की हादसा होया जी? कल 3 बजे साढ़े गल पिया सीगा, डैडी जी तो असला खोंदा सीगा भी असला दे के जा, मैनू असला चाहिए तेरा। ओदा जड़ा हथिया असला है वह बाबे फरीद वालियां दे जमा कराया होया मोगी, ते डैडी जी का असला खोंदा सी। असी क्या भी असी आपदा निकल जगे भी जे इन्हें असला खोलिया तो सानू मार दूगा। असी तो दोनों भैन बाहर चलिया गई भज गईं, तो डैडी उन्हें फड़ लिया, उन्हें डैडी राड़ा ना बहुत कुटिया। असला क्यों मंगदा सीगा जी? पता नहीं, सानू कहिंदा सी मैनू असला चाहिदा, असला दे के दिओ आपदा दिओ। कोई चाचा नाल भी रौला सीगा? नहीं जी, साडा कोई रौला नहीं सीगा जी उन्हां नाल। पुलिस वालों दा ये कहना हैगा कि चाचे उन्हां तुहाडे हुंदे खिलाफ कोई तूड़ी लाड़ी नूं अग ला दित्ती जी? ओह साडे गए तों बाद च कीता इहने, सानू नहीं पता वी इहने कदों कीता है, साडे गया तों बाद कीता। जदों इहने डैडी जी उहनां तों रफल खोली सी, असीं स्कूटर लै के भज गए। की करदा की सी जी? कोई काम नहीं करदा, घरे वेला रहिंदा। उपर किन्नी उमर है जी? 35 साल का है। इस तो पहले भी लड़ाई झगड़ा करता था तुसीं घरे जी? 3 साल हो गए, बहुत बुरा हाल आ घर का, बहुत ज़्यादा। इसी तरह लड़ाई बहुत ज़्यादा करता सी, ना रात को बहन दिंदा ना दिने बहन दिंदा, बस 24 घंटे गांधी वड़दा रहिंदा। नशा वगैरह भी करता है? नहीं जी, सानू नहीं पता भी एवें असी कह दईए करता, साढ़े सामने कदे नहीं किया उन्हें। ਤੇ ਰਾਤੀ ਤੁਹਾਨੂੰ ਪਤਾ ਲੱਗਿਆ ਵੀ ਕਿਵੇਂ ਭੱਜਿਆ ਕੀ? ਨਹੀਂ ਜੀ, ਅਸੀਂ ਹੈ ਹੀ ਨਹੀਂ ਸੀ, ਇਸ ਤੋਂ ਸੁਬਾਹ ਆਏ ਜੀ। ਇਸ ਤਾਂ ਫਿਰ ਜਦੋਂ ਇਹਨੇ ਰਫਲ ਖੋਲੀ ਸੀ ਡੈਡੀ ਜੀ ਉਹਨਾਂ ਤੋਂ, ਅਸੀਂ ਸਕੂਟਰ ਲੈ ਕੇ ਇੱਥੋਂ ਚਲੇ ਗਏ ਸੀ ਭੂਆ ਜੀ ਕੋਲ ਪੱਤੋਂ। ਮੁਲਾਜ਼ਮਾਂ ਨੂੰ ਪਤਾ ਹੀ ਹੈ? ਉਹਨਾਂ ਨੂੰ ਮੁਲਾਜ਼ਮਾਂ ਨੂੰ ਪਤਾ ਹੈ ਵੀ ਕੀ ਗੱਲ ਹੋਈ ਹੈ ਕੀ ਬਾਤ, ਸਾਨੂੰ ਕੁਛ ਨਹੀਂ ਪਤਾ। ਸਾਨੂੰ ਸੁਬਾਹ ਫੋਨ ਗਿਆ ਸੀ ਵੀ ਇਹਨਾਂ ਨੂੰ ਘਰੇ ਲੈ ਕੇ ਆਓ, ਜ਼ਰੂਰੀ ਹੈ। ਤੁਹਾਨੂੰ ਆ ਕੇ ਇੱਥੇ ਕੁਛ ਪਤਾ ਲੱਗਾ ਵੀ ਕੀ ਹੋਇਆ ਉਦੋਂ ਬਾਅਦ ਘਟਨਾ ਜੀ ਵਾਪਰੀ? ਤੁਹਾਨੂੰ ਦੱਸਿਆ ਕੁਛ? ਪੁਲਿਸ ਵਾਲੇ ਨੇ ਪੁੱਛਿਆ? ਪੁਲਿਸ ਵਾਲੇ ਨੇ ਤਾਂ ਸਾਨੂੰ ਇਹਨਾਂ ਦੱਸਿਆ ਕਿ ਉਹ ਸਾਡੇ ਗੱਲ ਪੈ ਗਿਆ ਸੀਗਾ, ਤੇ ਵੀ ਉਹਨੇ ਵੀ ਫੈਲ ਕੀਤੇ ਤੇ ਅਸੀਂ ਵੀ ਕੀਤੇ, ਦੂਗਾ ਸਾਨੂੰ ਨਹੀਂ ਪਤਾ ਵੀ ਕੀ ਹੋਇਆ। ਤੁਹਾਡੇ ਮਾਤਾ ਜੀ ਨੂੰ ਨਾਲ ਹੀ ਲੈ ਕੇ ਗਏ ਜੀ? ਉਹਨਾਂ ਨੂੰ ਜ਼ਬਰਦਸਤੀ ਲੈ ਕੇ ਗਿਆ, ਉਹ ਜਾਂਦੇ ਨਹੀਂ ਸੀ, ਉਹਨੂੰ ਜ਼ਬਰਦਸਤੀ ਵਾਹ ਕੇ ਗਿਆ ਗੱਡੀ। ਇਹ ਵੀ ਮੁਲਾਜ਼ਮ ਦੱਸਦੇ ਸਾਨੂੰ ਨਹੀਂ ਪਤਾ ਵੀ ਕਿਵੇਂ ਲੈ ਕੇ ਗਿਆ, ਮਾਤਾ ਨੂੰ ਨਾਲ ਲੈ ਗਿਆ, ਮਾਤਾ ਇਕੱਲੀ ਘਰੇ ਸੀ ਰਾਤ। ਹੁਣ ਪਤਾ ਲੱਗਿਆ ਮਾਤਾ ਕਿੱਥੇ ਉਸ ਤੋਂ? ਪੁਲਿਸ ਮੁਲਾਜ਼ਮਾਂ ਨੂੰ ਪਤਾ? ਪੁਲਿਸ ਮੁਲਾਜ਼ਮਾਂ ਨੂੰ ਪਤਾ, ਸਾਨੂੰ ਤਾਂ ਅਜੇ ਕੁਛ ਨਹੀਂ ਪਤਾ। ਹਾਂ ਪਲੀਜ਼ ਸਰ, ਸੌਂ ਕਹਿਣਾ ਲਾਈਟ ਦੀ, ਆਕਸੀਜਨ ਦੀ ਸੌਂ ਕਹਿਣਾ, ਸਾਹ ਦੀ ਕੋਈ ਕਸੂਰ ਨਹੀਂ ਸੀ ਮੇਰਾ, ਕੋਈ ਵੀ ਨਹੀਂ ਕਸੂਰ ਸੀ, ਕੋਈ ਵੀ ਪਾਠ ਕਰੀ ਜਾਂਦਾ ਆ ਕੇ ਰੋਹ ਮਾਰਨ ਲੱਗ ਗਏ ਸਾਰੇ, ਬਾਹਰ ਨਿਕਲੇ ਇੱਟਾਂ ਰੁੜੇ ਨਾ ਸਾਰੇ ਘਰ ਭੰਨ ਤਾ। ਤੁਸੀਂ ਗੋਲੀਆਂ ਕਿਉਂ ਚਲਾਈਆਂ ਵੀਰੇ? ਘਰ ਹੀ ਢਾਤਾ ਕੀ ਕਰਦਾ ਹੁਣ, ਤੇਰੇ ਕੋਈ ਗੱਲ ਗੁੱਟੂ ਕੀ ਕਰੇ, ਹੱਥ ਪਲਾ ਮਾਰੇਗਾ ਭੈਣੇ। ਕਿਹੜੀਆਂ ਕਿਹੜੀਆਂ ਕਿਹੜਾ ਵੈਪਨ ਸੀਗਾ ਤੁਹਾਡੇ ਕੋਲ, ਅਸਲਾ ਕਿਹੜਾ ਸੀਗਾ? ਕੈਰੀ ਨਾਲ ਜੀ, ਦੂਜੀ ਇਹ ਪਤਾ ਨਹੀਂ ਅੰਗਰੇਜ਼ੀ ਕੀ ਕਹਿੰਦੇ, ਕੈਰੀ ਨਾਲ 12 ਬੋਰ ਜਮ੍ਹਾਂ ਕਰਾਇਆ ਇਹਨਾਂ ਨੇ, ਲਾਇਸੈਂਸ ਕੈਂਸਲ ਕੀਤਾ ਹੋਇਆ। ਕਿੰਨੀਆਂ ਗੋਲੀਆਂ ਚਲਾਈਆਂ ਵੀਰੇ? ਪਤਾ ਨਹੀਂ ਗੇ, 20 ਚੱਲੀਆਂ, 15 ਚੱਲੀਆਂ, 10 ਚੱਲੀਆਂ, ਉਹ ਚਲਾਈ ਗਏ ਆਪਾਂ ਚਲਾਈ ਗਏ ਰਾਤ ਨੂੰ ਆਏ 9 ਵਜੇ।
ਰਾਤ ਨੂੰ 9:30 ਆਏ ਹੈ। ਤੁਸੀਂ ਕਿਵੇਂ ਜ਼ਖਮੀ ਹੋਏ ਹੋ? ਆਪਾਂ ਸੱਚ ਦੱਸਾਂਗੇ, ਮੈਨੂੰ ਬੇਸ਼ੱਕ ਮਾਰ ਦਿਓ, ਮੇਰੇ ਸਾਥ ਦਿਓ ਕਿੱਦਾਂ। ਇਹ ਪੰਜਾਬ ਪੁਲਿਸ ਵਾਲਿਆਂ ਨੇ ਚਲਾਈਆਂ ਜੀ ਪਹਿਲਾਂ ਗੋਲੀਆਂ, ਕਿ ਨਾਲ ਧੱਕੇ ਨਾਲ ਬਾਹਰ ਇਹਨਾਂ ਨੇ ਬਣਾਇਆ ਸੀ, ਨਾਲ ਪਿੰਡ ਦੇ ਸੀ। ਪਰ ਇਹ ਇਹਨਾਂ ਨੂੰ ਮੈਨੂੰ ਪਤਾ ਨਹੀਂ ਕਿ ਇਹਨਾਂ ਨੇ ਮੇਰੇ ਨਾਲ ਗੁੱਸਾ ਕੱਢਿਆ, ਕੋਈ ਆਪਣਾ ਇਹਨਾਂ ਨਾਲ ਰੌਲਾ ਨਹੀਂ ਸੀ। ਤੁਹਾਡਾ ਬਲਦੇਵ ਚਾਚੇ ਨਾਲ ਕੀ ਰੌਲਾ ਸੀਗਾ? ਕੋਈ ਉਹਨਾਂ ਨੇ ਕੋਈ ਰੌਲਾ ਨਹੀਂ। ਅਤੇ ਤੁਹਾਡੇ ਫਾਦਰ ਨੂੰ ਵੀ ਕੁੱਟਿਆ ਸੀ ਤੁਸੀਂ, ਉਹਨਾਂ ਨੂੰ ਵੀ ਰੋਡ ਰੋਲ? ਉਹਦਾ ਘਰੇ ਲੜੋ ਲੜਾਈ ਗਾਲ ਤੋਂ, ਪਰ ਥੋੜ੍ਹਾ ਬਹੁਤਾ ਕੰਮ ਪਛੇ ਹੋਏ ਨਾ, ਉਹ ਨਹੀਂ ਕੁੱਟਿਆ। ਅਤੇ ਹੁਣ ਤੁਹਾਡੇ ਸੱਟਾਂ ਕਿਵੇਂ ਵੱਜੀਆਂ? ਵੀਰੇ ਗੋਲੀਆਂ ਮਾਰੀਆਂ, ਮੇਰੇ ਚੈੱਕ ਕਰਨ ਲੱਗਿਆ, ਐਕਸਰੇ ਵੇਖ ਕੇ ਜਾਈ। ਅਤੇ ਕੋਈ ਗੱਡੀ ਵੀ ਵੱਜੀ ਹੈ ਤੁਹਾਡੀ ਗਾਇਆ ਜਦੋਂ ਨਿਕਲਿਆ ਤੁਸੀਂ ਭੱਜੇ? ਉਹ ਸੀਗਾ ਕੈਂਟਰ ਸੀ ਕਿ ਟਰਾਲਾ ਸੀ, ਜਦ ਟਰਾਲਾ ਸੀ ਟੁੱਟ ਗਈ ਉਹ ਗੱਡੀ, ਉਹਦੇ 'ਚ ਵੱਜੀ ਹੈ ਟਰਾਲੇ? ਕਿੱਥੇ ਕੁ ਵੱਜੀ ਹੈ? ਉਹ ਸੀਗਾ ਪਿੰਡ ਸਲੀਨੇ। ਸਲੀਨੇ 'ਚ? ਅਤੇ ਤੁਸੀਂ ਉੱਥੋਂ ਨਿਕਲੇ ਕਿਵੇਂ ਜਦੋਂ ਇੰਨੀ ਫੋਰਸ ਲੱਗੀ ਹੋਈ ਸੀ? ਫਿਰ ਭਜਾ ਕੇ ਨੰਗੇ ਨਹੀਂ ਗਏ ਉੱਥੋਂ, ਮੈਨੂੰ ਪਤਾ ਹੀ ਨਹੀਂ ਗੱਲ ਕੀ ਹੋਈ, ਕਿਉਂ ਇੰਨੀ ਫੋਰਸ ਲੱਗ ਗਈ ਆ ਕੇ। ਪਲੀਜ਼ ਵੀਰੇ ਮੇਰਾ ਸਾਥ ਦਿਓ, ਛੱਡਿਓ ਨਾ ਸਾਰਾ, ਬੇਸ਼ੱਕ ਸਾਰਾ ਸ਼ਹਿਰ ਇਕੱਠਾ। ਤੁਸੀਂ ਘਰੋਂ ਭੱਜੇ ਸੀ, ਤੁਹਾਨੂੰ ਗੋਲੀਆਂ ਉਦੋਂ ਲੱਗੀ ਸੀ ਜਾਂ ਬਾਅਦ 'ਚ? ਪਹਿਲਾਂ ਲੱਗੀਆਂ ਵੀਰੇ ਗੋਲੀਆਂ, ਉਵੇਂ ਢਾਈ ਦਾ ਢਾਈ ਗੱਡੀ 'ਚ ਭੱਜਿਆ। ਇਹਨਾਂ ਦੀਆਂ ਮਿੰਨਤਾਂ ਕੀਤੀਆਂ ਤੁਸੀਂ ਸੁਬਹ ਕਰ ਕਰ ਲਓ, ਇਹ ਕਹਿੰਦੇ ਥੱਲੇ ਉੱਤਰ ਸਾਡੇ ਕੋਲ। ਕੀ ਕਰਨ ਗਈ ਪੁਲਿਸ ਆਈ ਸੀ? ਪਤਾ ਹੀ ਨਹੀਂ ਵੀਰ ਜੀ, ਪੁੱਛ ਲਓ ਕਸਮ ਰੱਬ ਦੀ, ਮੇਰਾ ਕੋਈ ਰੌਲਾ ਹੀ ਨਹੀਂ ਪੁਲਿਸ ਨਾਲ। ਤੁਹਾਡੇ ਚਾਚਾ ਬਲਦੇਵ ਦਾ ਕਹਿਣਾ ਕਿ ਤੁਸੀਂ ਤੂੜੀ ਵਾਲੇ ਕੋਠੇ ਨੂੰ ਅੱਗ ਲਾਈ ਸੀਗੀ, ਅਤੇ ਉਹਦੀ ਸ਼ਿਕਾਇਤ ਦਿੱਤੀ ਸੀ ਉਹਨਾਂ ਨੇ? ਵੀਰੇ ਇੱਕ ਇੱਥੇ ਉਹਨਾਂ ਦਾ ਸਬੂਤ ਦੇ ਦੇ, ਆਹ ਸਬੂਤ ਤੇਰੇ ਸਾਹਮਣੇ ਹੈ, ਸਾਡਾ ਘਰ ਉਹਨੇ ਜਾੜ ਕੇ ਧਰਤਾ। ਪਹਿਲਾਂ ਉਹ ਬਲਦੇਵ ਨੇ ਛਿੰਦੀ ਮਾਰੇ, ਪੱਟ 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 ਕੇ ਪੈਲੀ ਨਾ ਕਰਾਈ ਉਹਨਾਂ ਨੂੰ, ਉਦੋਂ ਹੀ ਛੋਟੇ ਸੀ। ਛਿੰਦੀ ਸ਼ਾਹ ਜੀ ਨੇ ਆਹ ਮਾਡਲ ਟਾਊਨ ਤੋਂ ਲੈ ਕੇ ਸਾਰਾ ਸ਼ਹਿਰ ਬਣਵਾਇਆ ਸੀ, ਉਹ ਛਿੰਦੀ ਨੂੰ ਧੱਕੇ ਦੇ ਕੇ ਬਾਹਰੋਂ ਕੱਢਿਆ ਉਹਨਾਂ ਨੇ। ਕੱਲ੍ਹ ਪੁਲਿਸ ਨਾਲ ਕੋਈ ਮੁੱਠਭੇੜ ਹੋਈ ਹੈ ਕਿਸੇ ਬੰਦੇ ਦੀ, ਕੀ ਸੀਗਾ ਮੈਮ ਪੂਰਾ ਮਾਮਲਾ? ਇਹਦੇ ਵਿੱਚ ਜੋ ਮੈਨੂੰ ਜਾਣਕਾਰੀ, ਉਹਦੇ ਵਿੱਚ ਰਾਤੀ 10 ਵਜੇ ਉਹਨੇ ਤੂੜੀ ਤਾੜੀ ਨੂੰ ਅੱਗ ਲਗਾ ਦਿੱਤੀ ਸੀ, ਕੋਈ ਖੇਤ ਖੂਤ ਦਾ ਰੌਲਾ ਸੀ। SHO ਸਦਰ ਮੌਕੇ 'ਤੇ ਆਏ ਸੀ, ਤਾਂ ਉਸ ਤੋਂ ਬਾਅਦ ਉਸਨੇ ਫਾਇਰਿੰਗ ਸ਼ੁਰੂ ਕਰਤੀ ਸੀ। ਫਾਇਰਿੰਗ ਸ਼ੁਰੂ ਕਰਨ ਤੋਂ ਬਾਅਦ ਫਿਰ ਉਹ ਰੁਕ ਰੁਕ ਕੇ ਫਾਇਰਿੰਗ ਕਰਦਾ ਰਿਹਾ, ਅਤੇ ਸਵੇਰੇ ਤਕਰੀਬਨ 4:30-4 ਵਜੇ ਜਦੋਂ ਸਾਰੇ ਅਫਸਰ ਵੀ ਮੌਕੇ 'ਤੇ ਮੌਜੂਦ ਸੀ, ਤਾਂ ਹਨੇਰੇ ਦਾ ਫਾਇਦਾ ਚੱਕ ਕੇ ਮਿੱਟੀ ਧੂਲ ਕਾਫੀ ਉੜੀ ਆ, ਤਾਂ ਉਹ ਇੱਕੋ ਦਮ ਗੱਡੀ ਵਿੱਚ ਚਕਮਾ ਦੇ ਕੇ ਇੱਕ ਤਰ੍ਹਾਂ ਦਾ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਪਰ ਪੁਲਿਸ ਦੀ ਮੁਸਤੈਦੀ ਕਾਰਨ ਇਹ ਪਤਾ ਲੱਗਿਆ ਵੀ ਹੁਣ ਉਸਨੂੰ ਸਿਵਲ ਹੋਸਪਿਟਲ 'ਚ ਉਹ ਇਸ ਟਾਈਮ ਦਾਖਲ ਹੈ, ਅਤੇ ਉਸਨੂੰ ਪਕੜ ਲਿਆ ਗਿਆ। ਮੈਮ ਕਿੰਨੀ ਕੁ ਇੰਜਰੀਜ ਹੋਈਆਂ ਅਤੇ ਕਿੰਨੀ ਕੁ ਡੈਥ ਹੋਈ? ਇਹ ਇੱਕ ਲੜਕਾ ਸਾਡਾ ਸੀ CA ਸਟਾਫ ਦਾ, ਉਸਦੀ ਡੈਥ ਹੋ ਗਈ ਹੈ, ਅਤੇ 2 CI ਇੰਚਾਰਜ ਅਤੇ 1 ਸਾਡਾ ਹੈੱਡ ਕੌਂਸਟੇਬਲ ਜ਼ਖਮੀ ਹੋ ਚੁੱਕੇ ਨੇ। ਕਿਹਦੇ ਨਾਲ ਇਹਦਾ ਰੌਲਾ ਸੀਗਾ ਜਿਹੜਾ ਤੂੜੀ ਦਾ ਕਹਿ ਰਹੇ? ਇਹ ਤੂੜੀ ਦਾ ਮੌਕੇ 'ਤੇ ਨਾਲ ਦੀ ਖੇਤ ਲੱਗਦਾ, ਉਹਨੇ ਅੱਗ ਉੱਗ ਲਗਾ ਦਿੱਤੀ ਸੀ ਤੂੜੀ ਨੂੰ, ਸ਼ਾਇਦ ਤਾਂ ਇਸਦਾ ਰੌਲਾ ਪਿਆ। ਬਾਕੀ ਇਸਦੀ ਡਿਟੇਲ ਰਿਪੋਰਟ ਜਿਹੜੀ SHO ਸਦਰ ਡਿਟੇਲ 'ਚ ਹੋ ਤਾਂ ਮੈਮ ਜਿਹੜੇ 2 ਫਾਇਰ ਬਾਰੇ ਤਾਂ ਹਾਲੇ ਇਕੱਠਾ ਕਰ ਰਹੇ ਹਾਂ ਰਿਕਾਰਡ, ਹਾਲੇ ਟੋਟਲ ਆਈਡੀਆ ਲਗਾਉਣਾ ਤਾਂ ਮੁਸ਼ਕਿਲ ਹੈ ਵੀ ਕਿੰਨੇ ਫਾਇਰ ਹੋ ਸਕਦੇ ਨੇ, ਪਰ ਰੁਕ ਰੁਕ ਕੇ ਫਾਇਰਿੰਗ ਜ਼ਰੂਰ ਹੋਇਆ। ਮੈਮ ਜਿਹੜੇ 2 ਮੁਲਾਜ਼ਮ ਜ਼ਖਮੀ ਹੋਏ ਨੇ, ਉਹਨਾਂ ਦਾ ਕੋਈ ਰੈਂਕ ਪਤਾ? ਕਿਹੜੇ ਕਿਹੜੇ ਰੈਂਕ ਦੇ ਸੀ? ਇੱਕ ਤਾਂ CIA ਸਟਾਫ ਦੇ ਸੀਗੇ ਇੰਚਾਰਜ, ਅਤੇ ਇੱਕ ਹੈੱਡ ਕੌਂਸਟੇਬਲ ਸੀ। ਹਾਲਤ ਕਿੱਦਾਂ ਮੈਮ? ਹਾਲਤ ਕਿੱਦਾਂ ਉਹਨਾਂ ਦੀ? ਹਾਲਤ ਫਿਲਹਾਲ ਤਾਂ ਸਥਿਰ ਹੈਗੀ ਉਹਨਾਂ ਦੀ, ਠੀਕ ਹੈ।